सत श्री अकाल दोस्तों, टशन पंजाबी लाइव चैनल पर तुहाडा स्वागत है। पंजाबी इंडस्ट्री ते पंजाब दी सियासत नाल जुड़ी अपडेट लैके हाजिर हाँ। गल करते हैं सिद्धू मूसेवाले दे नवें आए गीत स्कैपगॉट तो होए विवाद की, जिस उपर हुण ऑन एयर चैनल दे ओनर ते पत्रकार सिमरनजोत सिंह मक्कड़ भी लाइव आया। मक्कड़ ने अपने इस लाइव दौरान सिद्धू मूसेवाले दे नवें गीत ते खुल के सपोर्ट की ते आम आदमी पार्टी नूं काफ़ी खरियां ते सच्चियां गल्लां सुनाईयां। सिमरनजोत सिंह मक्कड़ ने सिद्धू मूसेवाले दा 147 वाला केस रीओपन करन ते भी आम आदमी पार्टी नूं काफ़ी सवाल किए। तुसीं वी देखो मक्कड़ दी इह पूरी वीडियो ते मक्कड़ दीआं गल्लां बारे अपने विचार कमेंट बॉक्स विच जरूर दिओ। वीडियो वधिया लगी तो लाइक ते शेयर करके सपोर्ट जरूर करिओ। आओ हुण तुहानूं दिखाउणा इह पूरी वीडियो। अज सवेर तो हालांकि मैं किसी परसनल काम से ट्रैवल पर सीगा ते लगातार सिद्धू मूसेवाले नूं लैके सोशल मीडिया भरिया होया कि सिद्धू मूसेवाले का जिहड़ा नवा गीत आया उसने पंजाबियों नूं गद्दार दसता, उन्हें ये कहता उन्हें वो कहता। दोस्तों पंजाब का मौजू पंजाब दे इशू सिद्धू मूसेवाला नहीं है। वो गीत गाँदा सी जिवें बाकी दुनिया चोणा लड़ी उवें वो चोण लड़िया और उहदी चोणा दौरान उहदे एटीट्यूड च भी फर्क आया। नॉर्मली वो पट्टां ते थापियां मारदा, गीत गाँदा, हथियारां या बंदूकां दी गल करदा सी, पर चोणा चो निवके चलिया जिवें वोट मंगण कलाकार लोग जांदे ओ वोट मंगण गया, कदे जूस वाली रेहड़ी ते भी खड़िया जाके कदे वो हथ जोड़दा भी नज़र आया। और उन्हें चोणा दौरान इहो जी घट्टो घट कोई गल नहीं की और ये कहिंदा रहा कि मैं मानसे दे लोकां दा काम करना और मानसे खातर अपने लोगों खातर मैं कुछ करना चाहना। लोगों ने उन्हें नहीं अपनाया बतौर पॉलिटिशियन और रिजैक्ट किया। और डॉक्टर विजय सिंगला साहब चोण जित जाते हैं। मैं ये भी हैरानी हुई सी जिस दिन डॉक्टर साहब ने गड्डी दे उत्ते खड़ के पट्टा ते थापी मारी और इस तरह जो होया। पंजाब बड़ी सीरियस सियासत चाहता है, पंजाब का इशू सिद्धू मूसेवाला नहीं है। दोस्तों अज पंजाब का इशू है कि पंजाब के अफसरां नूं दिल्ली सद लिया जाता है और अरविंद केजरीवाल जी दिल्ली उन्हां दी मीटिंग लैंदे आ। अज पंजाब का यह इशू है, अज पंजाब का इशू है कि चंडीगढ़ साढ़े हथों खो लिया गया है। अज पंजाब का इशू है कि BBMB दे विच साडी रैप्रजेंटेशन खत्म हो गई है। अज पंजाब का मुद्दा है कि जेड़े कानूनों की खातर असी 700 लोग शहीद कराए उन्हां अडानियां दे साइलोस च जाके जिमीदार अज कणक सुट रहे हैं। और जेड़ी गल्लां असी पूरे अंदोलन दौरान करते रहे कि ये 2-4 साल 3 साल बड़े वधिया मुल देणगे साइलोस च और फिर एकदम इन्होंने मुल सिट देने, उदों तक मंडियां रह नहीं जानियां या सरकार नूं लगेगा कि थोड़ी फसल हुण प्राइवेट वधिया चक रहे तो मंडियां की करनियां और खरीद बंद हो जूगी, उधर नूं असी तुर रहे हां। सो दोस्तों जे उन्हें गीत गाया, गीत गाउणा तो उहदा पेशा है। सदीक साहब मानियो किड्डे वड्डे सिंगर ने, पॉलिटिशियन भी ने, अज भी गीत गा रहे हैं। होर बहुत सारे लोग ने, हरभजन सिंह राज्यसभा च गए ने कि हरभजन सिंह ने क्रिकेट की कमेंटरी छड़ती। हरभजन सिंह अज भी क्रिटिसाइज करते हैं, जेड़ा चंगा खेडता उन्हूं सलाउंदे, जेड़ा नहीं खेडता उन्हूं क्रिटिसाइज कर रहे। रोज़ स्टार स्पोर्ट्स के उत्ते IPL च खड़े होंदे आ। सो मौजू यह नहीं है कि सिद्धू मूसेवाले ने गीत गाता और पूरी आम आदमी पार्टी की लीडरशिप इनकलूडिंग मिनिस्टर्स इनकलूडिंग एवरीबडी वो क्रिटिसिजम वल चल पे है। सवाल अज यह है कि पंजाब दे इशूज नूं एड्रैस करन दी लोड़ है और इस कोई दो राय नहीं कि अज IT सैल्स दे उत्ते जिहड़ी लड़ाई लड़ी जा रही है उहदे च पंजाब दे इशू जिहड़े है वह मनफी ने। की इस गल दे नाल फर्क पै जूगा कि सिद्धू मूसेवाला गीत दे विच की कह गया, की उहदे नाल रुजगार मिल रहा, कि 300 यूनिट फ्री वाली मुद्दे दे उत्ते जल्द एक्शन हो जूगा, कि चंडीगढ़ पंजाब नूं जिहड़ा वो अधिकार खोया सेंटर ने वो वापस मिल जूगा, कि उहदे नाल पंजाब दे पानियां दा मसला हल होण लग्या। सो पंजाब नूं अज एक सीरीयस पॉलिटिक्स की लोड़ है, अज पंजाब दे मुद्दियां की सियासत की लोड़ है। सिद्धू मूसेवाला गायक है, वो गा रहा है, उन्हों हक है, ये फ्रीडम ऑफ स्पीच है, वो गा रहा जो गावे। और जे तुहानू ये लगता है कि उन्हें गलत गाया या पंजाब दे लोकां नू गद्दार कहता तो पंजाब दे लोग इस गल का जवाब देन, ना कि पॉलिटिशियंस जवाब देन।
ਲੋਕਾਂ ਨੂੰ ਜੇ ਲੱਗਦਾ ਕਿ ਉਹ ਗੱਦਾਰ ਕਹਿਣਾ ਗਲਤ ਆ ਉਹਨੇ ਕਿਹਾ ਉਹਨੇ ਦੂਜੇ ਪਾਸੇ ਇੱਕ ਐਸਪੈਕਟ ਇਹ ਵੀ ਹੈ ਜੇ ਅਦਰ ਸਾਈਡ ਆਫ ਦਾ ਸਟੋਰੀ ਤੁਸੀਂ ਦੇਖੋ ਅਦਰ ਸਾਈਡ ਆਫ ਦਾ ਸਟੋਰੀ ਇੱਕ ਬੜੀ ਜ਼ਬਰਦਸਤ ਹੈ ਸੱਚ ਬਹੁਤ ਕੌੜਾ ਹੈ ਕਿ ਤੁਸੀਂ ਦੇਖੋ ਵਾਕਈ ਬੀਬੀ ਖਾਲੜਾ ਹਰਾਈ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬੀਬੀ ਖਾਲੜਾ ਨੂੰ ਚੋਣ ਹਰਾਇਆ ਔਰ ਸਰਦਾਰ ਸਿਮਰਜੀਤ ਸਿੰਘ ਮਾਨ ਵੀ ਇਹ ਚੋਣ ਹਾਰ ਜਾਂਦੇ ਹੈ ਔਰ ਦੀਪ ਸਿੱਧੂ ਜਾਂਦਾ ਹੋਇਆ ਜੋ ਕਹਿ ਗਿਆ ਉਸ ਦੇ ਬਾਵਜੂਦ ਚੋਣ ਹਾਰ ਜਾਂਦੇ ਹੈ ਸੋ ਬਹੁਤ ਸਾਰੀਆਂ ਗੱਲਾਂ ਨੇ ਇਹਨੂੰ ਇੰਨਾ ਹਲਕੇ ਤਰੀਕੇ ਦੇ ਨਾਲ ਹਲਕੀ ਕਮੈਂਟਬਾਜ਼ੀ ਔਰ ਪ੍ਰੈਸ ਕਾਨਫਰੰਸਿਸ ਕਰਨ ਦਾ ਮੁੱਦਾ ਨਹੀਂ ਸੀ ਕਿ ਅੱਜ ਪਾਰਟੀ ਇਹਨਾਂ ਇਸ ਇਸ਼ੂ ਦੇ ਉੱਤੇ ਪ੍ਰੈਸ ਕਾਨਫਰੰਸ ਕਰਦੀ ਜੇ ਤੁਹਾਡੇ ਪੋਲੀਟੀਕਲ ਰਾਈਵਲ ਨੇ ਤੁਹਾਡਾ ਕ੍ਰਿਟੀਸਿਜ਼ਮ ਕਰਤਾ ਤੁਸੀਂ ਜ਼ੁਬਾਨ ਰਾਹੀਂ ਕਰਦੇ ਹੋ ਕੀ ਕੁਛ ਬੋਲਿਆ ਜਾਂਦਾ ਜ਼ੁਬਾਨ ਰਾਹੀਂ ਤੁਸੀਂ ਇਲੈਕਸ਼ਨਾਂ 'ਚ ਯਾਦ ਕਰੋ ਨਵਜੋਤ ਸਿੱਧੂ ਵਰਸਿਸ ਬਿਕਰਮ ਮਜੀਠੀਆ ਦੀ ਭਾਸ਼ਾ ਕੈਸੀ ਹੁੰਦੀ ਸੀ ਓਏ ਲੰਬੂ ਓਏ ਛੋਟੂ ਓਏ ਠੋਕੋ ਤਾਲੀ ਐਟਲੀਸਟ ਉਹ ਕੁਛ ਤਾਂ ਨਹੀਂ ਹੋਇਆ ਕਿ ਠੋਕੋ ਤਾਲੀ ਇਹੋ ਜਿਹਾ ਕੁਛ ਸੋ ਉਹ ਤੁਸੀਂ ਸਪੀਚਿਸ 'ਚ ਜਾਂ ਬਾਈਟਸ ਦੇ ਵਿੱਚ ਇਸ ਤਰ੍ਹਾਂ ਬੋਲਦੇ ਸੀ ਉਹਨੇ ਗੀਤ ਰਾਹੀਂ ਬੋਲਤਾ ਤਾਂ ਮੈਨੂੰ ਲੱਗਦਾ ਕਿ ਵੱਡਾ ਦਿਲ ਰੱਖ ਕੇ ਇਸ ਜੇ ਉਹਨੇ ਰਾਜ ਸਭਾ ਦੀ ਗੱਲ ਕੀਤੀ ਹੈ ਕਿ ਜੋ ਰਾਜ ਸਭਾ 'ਚ ਹੋਇਆ ਉਹਦਾ ਉਸਦਾ ਜਵਾਬ ਦੇ ਕੌਣ ਹੈ ਸੋ ਜੇ ਇਹ ਕ੍ਰਿਟਿਸਿਜ਼ਮ ਆਇਆ ਤਾਂ ਇਹਨੂੰ ਬੜੇ ਪੋਜ਼ਿਟਿਵ ਵੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਕ੍ਰਿਟਿਸਿਜ਼ਮ ਲੈਣਾ ਚਾਹੀਦਾ ਔਰ ਜਿੰਨੇ ਪੰਜਾਬ ਦੇ ਮੰਤਰੀ ਬਣੇ ਨੇ ਤੁਸੀਂ ਇੱਕ ਹਨੀਮੂਨ ਕਿ ਇੰਨਾ ਸਮਾਂ ਕਿਸੇ ਨੂੰ ਦੇ ਦਿਓ ਔਰ ਹੁਣ ਅਜੇ ਇਹ ਵੀ ਮੈਂ ਪੜ੍ਹ ਰਿਹਾ ਸੀਗਾ ਕਿ ਉਹਦਾ AK-47 ਵਾਲਾ ਕੇਸ ਜਿਹੜਾ ਉਹ ਦੁਬਾਰਾ ਖੁੱਲ੍ਹਣਾ ਸੋ ਇਹ ਦੇਖੋ ਪਹਿਲਾਂ ਵਾਲੀ ਸਰਕਾਰ ਨੇ ਕੀ ਕੀਤਾ ਜਾਂ ਤੁਸੀਂ ਹੁਣ ਕੀ ਕਰ ਰਹੇ ਹੋ ਇਹ ਇਰਰੈਲੇਵੈਂਟ ਹੈ ਤੁਸੀਂ ਉਹਦੇ ਗੀਤ ਬੰਦ ਕਰ ਜਿਹੜਾ ਇੱਕ ਫਰਮਾਨ ਇਹ ਦਿੱਤਾ ਕਿ ਗਲਤ ਗੀਤ ਨਹੀਂ ਚੱਲਣ ਦੇਵਾਂਗੇ ਜਿਹੜਾ ਅਫੈਕਟ ਕਰਦਾ ਜਵਾਨੀ ਨੂੰ ਤੁਸੀਂ ਉਹੋ ਜਿਹੇ ਗੀਤ 'ਤੇ ਸਵਾਲ ਕਰੋ ਕਿ ਕਿਆ ਜਿਹੜੀ ਜੇ ਉਸ ਤਰ੍ਹਾਂ ਦਾ ਕੋਈ ਗੀਤ ਆਉਂਦਾ ਤਾਂ ਉਹਦੇ 'ਤੇ ਰੋਕ ਲੱਗਣੀ ਚਾਹੀਦੀ ਹੈ ਔਰ ਇਹ ਮੁੱਦਾ ਨਹੀਂ ਹੈ ਬਹੁਤ ਸੀਰੀਅਸ ਇਸ਼ੂਜ਼ ਨੇ ਪੰਜਾਬ ਦੇ ਔਰ ਉਹਨਾਂ ਸੀਰੀਅਸ ਇਸ਼ੂਜ਼ ਨੂੰ ਐਡਰੈਸ ਕਰਨ ਦੀ ਲੋੜ ਹੈ ਪੰਜਾਬੀਅਤ ਦੇ ਪੰਜਾਬ ਦੇ ਜਿਹੜੇ ਮੌਜੂ ਨੇ ਜਿਨ੍ਹਾਂ ਦੇ ਉੱਤੇ ਸਰਕਾਰ ਬਣੀ ਹੈ ਉਹਨਾਂ ਵੱਲ ਕੰਮ ਕਰਨ ਦੀ ਲੋੜ ਹੈ ਨਾ ਕਿ ਸਿੱਧੂ ਮੂਸੇਵਾਲੇ ਨੂੰ ਇੱਕ ਮੁੱਦਾ ਬਣਾ ਕੇ ਔਰ ਇੱਕ ਪਾਸੇ ਪੂਰਾ ਪੰਜਾਬ ਇਹ ਚਰਚਾ ਕਰ ਰਿਹਾ ਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਦੇ ਸੀਨੀਅਰ ਅਫਸਰਾਂ ਦੀ ਮੀਟਿੰਗ ਕਿਵੇਂ ਲੈ ਸਕਦੇ ਆ ਭਗਵੰਤ ਮਾਨ ਮੁੱਖ ਮੰਤਰੀ ਨੇ ਉਹਨਾਂ ਨੂੰ ਬਾਈਪਾਸ ਕਰਕੇ ਔਰ ਕਿਸ ਆਧਾਰ 'ਤੇ ਕਿਸ ਕੈਪੈਸਿਟੀ ਦੇ ਵਿੱਚ ਉਹ ਮੀਟਿੰਗ ਲੈ ਰਹੇ ਹੈ ਔਰ ਉਹਦੇ ਪੈਰਲਲ ਪੂਰੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਨਕਲੂਡਿੰਗ ਮਿਨਿਸਟਰਸ ਸਾਰੇ ਬੰਦੇ ਜਿਹੜੇ ਹੈ ਉਹ ਸਿੱਧੂ ਮੂਸੇਵਾਲੇ ਦੀ ਗੱਲ ਦੇ ਉੱਤੇ ਆ ਜਾਂਦੇ ਹੈ ਸੋ ਜੇ ਕ੍ਰਿਟੀਸਿਜ਼ਮ ਹੈ ਤਾਂ ਬੋਥ ਵੇਜ਼ ਕ੍ਰਿਟੀਸਿਜ਼ਮ ਬੜੇ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ ਔਰ ਕੁਛ ਐਸਾ ਜੇ ਤੁਹਾਨੂੰ ਲੱਗਦਾ ਕਿ ਗੀਤ ਦੇ ਵਿੱਚ ਹੈ ਤਾਂ ਤੁਸੀਂ ਹੈਲਦੀ ਵੇ ਦੇ ਨਾਲ ਉਹਨੂੰ ਕ੍ਰਿਟੀਸਾਈਜ਼ ਕਰ ਸਕਦੇ ਹੋ ਪਰ ਭਾਸ਼ਾ ਦੀ ਮਰਿਆਦਾ ਭੁੱਲਣਾ ਤਾਂ ਇਹ ਟ੍ਰੈਡੀਸ਼ਨਲ ਲੋਕਾਂ ਦਾ ਕੰਮ ਸੀਗਾ ਸੋ ਇਟ ਔਰ ਫਰੀਡਮ ਆਫ ਸਪੀਚ ਬੜੀ ਵੱਡੀ ਚੀਜ਼ ਹੈ ਉਹਦੀ ਜਿਹੜੀ ਹੈ ਖੁੱਲ੍ਹ ਹੋਣੀ ਚਾਹੀਦੀ ਹੈ ਜੇ ਉਹ ਪੰਜਾਬ ਦੇ ਲੋਕਾਂ ਦੇ ਕੋਲ ਗਿਆ ਸੀ ਵੋਟ ਮੰਗਣ ਪੰਜਾਬ ਦੇ ਲੋਕਾਂ ਨੇ ਮਾਨਸੇ ਦੇ ਲੋਕਾਂ ਨੇ ਨਹੀਂ ਪਸੰਦ ਕੀਤਾ ਤਾਂ ਹਰਾ ਵੀ ਦਿੱਤਾ ਨਾ ਫਿਰ ਲੋਕਾਂ ਨੇ ਤਾਂ ਜੇ ਲੋਕਾਂ ਨੇ ਹਰਾਤਾ ਤਾਂ ਉਸ ਤੋਂ ਬਾਅਦ ਜੇ ਉਹ ਕੋਈ ਗੱਲ ਰੱਖ ਰਿਹਾ ਲੋਕਾਂ ਬਾਰੇ ਤਾਂ ਲੋਕ ਪੰਜਾਬ ਦੇ ਜਵਾਬ ਦੇ ਦੇਣਗੇ ਕਲਾਕਾਰ ਪੋਲੀਟੀਸ਼ੀਅਨ ਲੋਕਾਂ ਦੇ ਸਿਰ 'ਤੇ ਹੀ ਹੁੰਦਾ ਸੋ ਉਹਨੇ ਲੋਕਾਂ ਨੂੰ ਜੇ ਇਹ ਗੱਲ ਬੋਲੀ ਹੈ ਲੋਕਾਂ ਤੱਕ ਇਹ ਗਿਲਾ ਰੱਖਿਆ ਕਿ ਤੁਸੀਂ ਤਾਂ ਬੀਬੀ ਖਾਲੜਾ ਅਤੇ ਮਾਨ ਸਾਹਿਬ ਵੀ ਹਰਾਤੇ ਸੀਗੇ ਤਾਂ ਇਹ ਗੱਲ ਜਾਇਜ਼ ਹੈ ਰੱਖਣੀ ਇਹਦੇ 'ਚ ਕੀ ਹੈ ਜੇ ਰਾਜ ਸਭਾ ਦੇ ਉੱਤੇ ਚੁਣੇ ਹੋਏ ਨੁਮਾਇੰਦਿਆਂ ਦੇ ਉੱਤੇ ਕੋਈ ਸਵਾਲ ਕਰ ਰਿਹਾ ਤਾਂ ਪਾਰਟੀ ਇਸ ਗੱਲ ਨੂੰ ਐਕਸੈਪਟ ਕਰੇ ਕਿ ਠੀਕ ਹੈ ਇਸ ਦੇ ਉੱਤੇ ਸਵਾਲ ਹੋ ਰਿਹਾ ਔਰ ਉਹਦਾ ਤਰਕ ਦੇ ਨਾਲ ਜਵਾਬ ਦੇ ਦਿਓ ਕਿ ਰਾਘਵ ਚੱਡਾ ਤੋਂ ਲੈ ਕੇ ਔਰ ਬਾਕੀ ਜਿੰਨੇ ਬੰਦੇ ਤੁਸੀਂ ਹਰਭਜਨ ਸਿੰਘ ਤੱਕ ਚੁਣੇ ਔਰ ਉਹ ਸਮੇਂ ਦੇ ਨਾਲ ਰਾਜ ਸਭਾ ਦੇ ਵਿੱਚ ਜੇ ਪੰਜਾਬ ਦੀ ਗੱਲ ਨਹੀਂ ਰੱਖਣਗੇ ਤਾਂ ਲੋਕ ਫਿਰ ਸਵਾਲ ਕਰਨਗੇ ਔਰ ਉਹ ਬਤੌਰ ਪੋਲੀਟੀਸ਼ੀਅਨ ਵੀ ਜੇ ਸ਼ਾਇਦ ਕੋਈ ਹੋਰ ਪੋਲੀਟੀਸ਼ੀਅਨ ਕਿਸੇ ਤਰ੍ਹਾਂ ਦੀ ਭਾਸ਼ਾ ਵਰਤਦਾ ਤਾਂ ਉਦੋਂ ਭਾਸ਼ਾ ਜਿਹੜਾ ਉਹ ਜਵਾਬ ਸਿੱਧਾ ਸਿੱਧਾ ਦਿੱਤਾ ਜਾਂਦਾ ਔਰ ਹੁਣ ਤੁਸੀਂ ਜੇ ਇਹ ਕਹਿੰਦੇ ਹੋ ਕਿ AK-47 ਵਾਲਾ ਕੇਸ ਖੋਲ੍ਹ ਦੇਣਾ ਚਾਹੀਦਾ ਜਾਂ ਉਹ ਖੋਲ੍ਹ ਦੇਣਾ ਚਾਹੀਦਾ ਤਾਂ ਮੈਨੂੰ ਲੱਗਦਾ ਕਿ ਇਹ ਸੱਭਿਅਕ ਸਮਾਜ ਵੱਲ ਲਿਜਾਣ ਦੀਆਂ ਚੀਜ਼ਾਂ ਨਹੀਂ ਹੈ ਤੁਸੀਂ ਉਹਨੂੰ ਇਸ ਗੱਲ 'ਤੇ ਪ੍ਰੇਰੋ ਕਿ ਹੁਣ ਤੂੰ ਪੋਲੀਟੀਸ਼ੀਅਨ ਹੋ ਗਿਆ ਹੁਣ ਇਹਨਾਂ ਚੀਜ਼ਾਂ ਤੋਂ ਬਾਹਰ ਆ ਕੇ ਹੋਰ ਬਿਹਤਰੀ ਵੱਲ ਹੋਰ ਜੇ ਉਹ ਚਾਹੁੰਦਾ ਸਿੱਧੂ ਕਿ ਸਮਾਜ ਬਿਹਤਰ ਬਣਨਾ ਚਾਹੀਦਾ ਮਾਨਸੇ ਦਾ ਨਾਂ ਹੋਣਾ ਚਾਹੀਦਾ
ਤੁਹਾਨੂੰ ਇਸ ਗੱਲ ਲਈ ਪ੍ਰੇਰੋ ਕਿ ਤੇਰੇ 'ਚ ਕਲਾ ਬਹੁਤ ਵੱਡੀ। ਇੱਕ ਗੱਲ ਤਾਂ ਤੁਹਾਨੂੰ ਮੰਨਣੀ ਪਊਗੀ, ਪੂਰੀ ਦੁਨੀਆ ਆਉਣੇ ਚਾਹੇ ਉਹਦੇ ਗੀਤਾਂ 'ਚ ਹਥਿਆਰ ਸੀਗਾ ਚਾਹੇ ਜੋ ਵੀ ਪ੍ਰਮੋਟ ਹੋਇਆ, ਨੈਗੇਟਿਵ ਸਾਈਡ ਤੋਂ ਇੱਕ ਓਪੋਜ਼ਿਟ ਚੀਜ਼ ਸੋਚ ਕੇ ਦੇਖਿਓ, ਉਹ ਇੰਟਰਨੈਸ਼ਨਲੀ ਪੰਜਾਬ ਦੇ ਗੀਤਾਂ ਨੂੰ ਲੈ ਕੇ ਵੀ ਗਿਆ ਬੰਦਾ। ਸੋ ਜੇ ਉਹ ਲੈ ਕੇ ਗਿਆ ਇਟ ਮੀਨਸ ਕਲਾ ਤਾਂ ਉਹਦੇ 'ਚ ਹੈਗੀ ਹੈ, ਉਹਦੀ ਕਲਾ ਬਿਹਤਰ ਤਰੀਕੇ ਵੱਲ ਬਿਹਤਰ ਪਾਸੇ ਵੀ ਲੱਗ ਸਕਦੀ ਹੈ। ਸੋ ਉਹਨੂੰ ਜੇ ਤਾਂ ਤੁਸੀਂ ਐਜ਼ ਅ ਪੋਲੀਟੀਸ਼ੀਅਨ ਦੇਖ ਕੇ ਇਹ ਕਹਿ ਰਹੇ ਹੋ ਵੀ ਉਹਦਾ ਵਿਰੋਧ ਹੋਵੇ ਗੀਤ ਦਾ, ਫਿਰ ਤਾਂ ਇੱਕ ਵੱਖਰੀ ਗੱਲ ਹੈ, ਉਹ ਤੁਹਾਡੀ ਪੋਲੀਟੀਕਲ ਲਾਈਨਸ ਹੈ। ਜੇ ਸਮਾਜਿਕ ਤੌਰ 'ਤੇ ਇਹ ਗੱਲ ਸੋਚਦੇ ਹੋ ਤੁਸੀਂ, ਤਾਂ ਸਮਾਜਿਕ ਤੌਰ ਦੇ ਉੱਤੇ ਤੁਸੀਂ ਉਹਨੂੰ ਹੌਸਲਾ ਅਫਜ਼ਾਈ ਦੇ ਕੇ ਕਹੋ ਕਿ ਦੇਖ ਤੂੰ ਬਹੁਤ ਵੱਡਾ ਕਲਾਕਾਰ ਹੈ, ਸਿਆਸਤ ਪਾਸੇ ਰੱਖ, ਤੂੰ ਚੰਗੇ ਗੀਤ ਲੈ ਕੇ ਆ। ਜੇ ਉਹ 295 ਲੈ ਕੇ ਆਇਆ ਜਾਂ ਉਹ ਮਾਂ ਦੇ ਉੱਤੇ ਉਹਨੇ ਗੀਤ ਬਹੁਤ ਸੋਹਣਾ ਗਾਇਆ, ਮਾਂ ਮੈਂ ਤੇਰੇ ਵਰਗਾ ਪੰਜਾਬ ਗਾਇਆ ਉਹਨੇ ਅੰਦੋਲਨ ਦੇ ਦੌਰਾਨ, ਉਸ ਤਰ੍ਹਾਂ ਦੇ ਗੀਤ ਹੋਰ ਲੈ ਕੇ ਆਵੇ ਔਰ ਉਹ ਗੀਤ ਜਦੋਂ ਬੰਬੇ ਤੋਂ ਲੈ ਕੇ ਦਿੱਲੀ ਤੱਕ ਵੱਜਣ, ਪੰਜਾਬ ਦੇ ਹੱਕਾਂ ਦੀ ਜਿਹਦੇ 'ਚ ਗੱਲ ਹੋਵੇ, ਉਹਨੂੰ ਉਹ ਤੁਸੀਂ ਸਮਾਜ ਨੂੰ ਬਿਹਤਰ ਬਣਾਉਣ ਵਾਲੇ ਪਾਸੇ ਤੁਰਨਾ ਜਾਂ ਫਿਰ ਤੁਸੀਂ ਵੈਂਡੇਟਾ ਵੱਲ ਜਾਂ ਉਸੇ ਲਾਈਨਸ ਟ੍ਰੈਡੀਸ਼ਨਲ ਲਾਈਨਸ 'ਤੇ ਚੱਲਣਾ ਤੁਸੀਂ, ਇਹ ਤੁਹਾਡੇ ਹੱਥ 'ਚ ਹੈ। ਸੋ ਬੜੇ ਸੂਝਵਾਨ ਨੇ ਔਰ ਇੱਕ ਮੰਤਰੀ ਸਾਹਿਬ ਨੂੰ ਅੱਜ ਮੈਂ ਲਿਖਿਆ ਵੀ ਕਿ ਤੁਸੀਂ ਬਹੁਤ ਸੂਝਵਾਨ ਹੋ, ਬੜੇ ਸੂਝਵਾਨ ਹੈਗੇ ਵੀ ਹੈ, ਉਹ ਬੜਾ ਸਿਆਣਾ ਮੰਤਰੀ ਹੈ ਪੰਜਾਬ ਦਾ ਔਰ ਐਟਲੀਸਟ ਐਜ਼ ਅ ਜਰਨਲਿਸਟ ਮੈਂ ਬਹੁਤ ਐਕਸਪੈਕਟ ਕਰਦਾ ਉਹਨਾਂ ਤੋਂ ਕਿ ਉਹ ਬਹੁਤ ਚੰਗੇ ਸਟੈਪਸ ਲੈਣ ਪੰਜਾਬ ਵਾਸਤੇ ਔਰ ਉਹਨਾਂ ਨੂੰ ਮੈਂ ਰਿਕੁਐਸਟ ਇਹ ਗੱਲ ਅੱਜ ਕੀਤੀ ਵੀ ਕਿ ਇਹਨੂੰ ਇੱਕ ਚੰਗੀ ਸਿਆਸਤ ਵੱਲ ਲੈ ਕੇ ਜਾਇਆ ਜਾਵੇ ਔਰ ਰਿਫਰੇਨ ਕੀਤਾ ਜਾਵੇ ਇਹਨਾਂ ਚੀਜ਼ਾਂ ਤੋਂ ਔਰ ਜਿੱਥੇ ਗਲਤੀ ਹੈ ਉੱਥੇ ਕ੍ਰਿਟੀਸਾਈਜ਼ ਕਰੋ, ਇੱਕ ਤਰੀਕਾ ਹੋਣਾ ਚਾਹੀਦਾ। ਪਰ ਇਹ ਨਹੀਂ ਹੈ ਕਿ ਪੰਜਾਬ ਦੇ ਫੋਕਸ ਨੂੰ ਹਟਾ ਕੇ ਤੁਸੀਂ ਸਾਰਾ ਮੁੱਦਾ ਦੇਖੋ, ਅੱਜ ਸਾਰਾ ਕੁਛ ਉੱਧਰ ਲੈ ਗਏ ਕਿ ਸਿੱਧੂ ਮੂਸੇਵਾਲੇ ਪਾਸੇ। ਦੇਖੋ ਦੋ ਚੀਜ਼, ਪੰਜਾਬ ਦੇ ਲੋਕ ਬਹੁਤ ਬੈਲੈਂਸ ਕਰਨਾ ਜਾਣਦੇ ਹੈ, ਹੰਕਾਰ ਅਤੇ ਅਣਖ 'ਚ ਫਰਕ ਹੁੰਦਾ। ਅਣਖੀਆਂ ਦੀ ਇੱਜ਼ਤ ਹੁੰਦੀ ਆਈ ਹੈ ਸਦਾ ਅਤੇ ਹੰਕਾਰੀ ਨੂੰ ਪੰਜਾਬੀਆਂ ਨੇ ਜਵਾਬ ਦਿੱਤਾ। ਸੋ ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈ, ਉਹ ਪੰਜਾਬ ਦੇ ਲੋਕ ਬਿਹਤਰ ਜਾਣਦੇ ਨੇ, ਕਿਸੇ ਨੂੰ ਡਿਫੈਂਡ ਕਰਨ ਦੀ ਲੋੜ ਨਹੀਂ ਹੈ ਪੰਜਾਬੀਆਂ ਨੂੰ। ਸੋ ਇੱਕ ਗਾਣੇ ਨਾਲ ਇੰਨਾ ਕੋਈ ਢਿੱਲਾ ਸਿਸਟਮ ਨਹੀਂ ਹੋ ਸਕਦਾ ਕਿ ਤੁਸੀਂ ਐਡੀ ਮਜ਼ਬੂਤ ਲੋਕ ਇੱਕ ਗਾਣੇ ਦੇ ਨਾਲ ਤੁਸੀਂ ਜਿਹੜਾ ਉਹ ਘਬਰਾ ਜਾਓ ਜਾਂ ਹਿਲ ਜਾਓ। ਚੰਗੀ ਅੱਛੀ ਪੋਲੀਟਿਕਸ ਕਰੋ, ਪੰਜਾਬ ਦੇ ਮੌਜੂਆਂ ਦੀ ਗੱਲ ਕਰੋ, ਪੰਜਾਬੀਆਂ ਦੀ ਗੱਲ ਕਰੋ, ਪੰਜਾਬੀਅਤ ਦੀ ਗੱਲ ਕਰੋ ਔਰ ਇਹ ਦੱਸੋ ਕਿ ਚੰਡੀਗੜ੍ਹ ਵਾਸਤੇ ਕੀ ਹੋ ਰਿਹਾ ਔਰ ਇਹ ਦੱਸੋ ਕਿ ਪਾਣੀਆਂ ਵਾਸਤੇ ਕੀ ਹੋਊਗਾ, ਬਿਜਲੀ ਵਾਸਤੇ ਪਲਾਨਸ ਕੀ ਲੈ ਕੇ ਆ ਰਹੇ ਹੋ ਔਰ ਇਹ ਸਾਰੇ ਤਮਾਮ ਮੁੱਦਿਆਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ। ਸਿੱਧੂ ਪੋਲੀਟੀਸ਼ੀਅਨ ਅਤੇ ਕਲਾਕਾਰ ਹੈ, ਉਹ ਇਕੱਲਾ ਪੰਜਾਬ ਦਾ ਮੁੱਦਾ ਨਹੀਂ।